रणजीत रेडियो सुनने वाले सारे श्रोतियों नु रणजीत कौर संधु सोनी दी प्यार भरी सत श्रीकार नमस्कार आदाब। दोस्तों हफ्तावारी प्रोग्राम कवि दरबार लेके असी हाजिर हुन्ने आ ते बहुत सारियां जिहड़े कवि दोस्त साडे नाल आंदे ने और अपनियां अपनियां भावनावां नु अपने शब्दां दे विच बहुत ही खूबसूरत परोंदे ने और साडी हमेशा कोशिश रहिंदी है कि वधिया तो वधिया कवि दरबार असी तुहाडे लई लेके आईए। सो अज दा जो कवि दरबार है ये साहित कला ते सभ्याचार मंच वालों करवाया जा रहा है और इन्होंने भी जिहड़े मेहमान ने जसपाल जीरवी जी जो जीरा तो ने, सुरिंदर संधु जी, दिलबहार शौकत जी, दीपिका अरोड़ा जी ते अकबीर कौर जी। रणजीत रेडियो तुहाडा सारिआं दा बहुत बहुत स्वागत जी। धन्यवाद जी। जी सारिआं नूं हैलो मैडम जी। प्यार भरी सति श्री अकाल जी। हाँ जी मैडम जी। लो जी पहले चलते हैं जसपाल जीरवी जी कोल जीरा तो ने। इन्हां दी इंट्रोडक्शन दे विच दस देवां कि डिफेंस अकाउंट्स डिपार्टमेंट दे विचों रिटायर होए ने और दूरदर्शन तो जड़ा खेतीबाड़ी का प्रोग्राम प्रसारित हुंदा सी, बड़ा ही मशहूर प्रोग्राम हुंदा सी, मेरे पिंड मेरे खेत, उहदे विच इन्हां ने एंकरिंग कीती है और न्यूज एडिटर की भूमिका भी निभाई है और जड़ा इन्हां दा सहित है बाल तरंगा, मैनूं बड़ी खुशी हो रही दसदे हुए क्योंकि मैं अक्सर यह गल कहनी रहनी हाँ कि जड़ा बाल सहित है उहदे ते बहुत घट काम होया। मैनूं बड़ी खुशी हुई कि इन्हां ने बाल सहित लिखिया और सब तो वड्डी खुशी की गल यह है कि CBSE की जिहड़ी दूसरी क्लास से चौथी क्लास दीआं किताबां है उन्होंने इन्हों के गीत छपे ने और बहुत सारिया अखबारों रसालियों के गीत गजल छप चुकिया ने और बहुत ही खूबसूरत लाइना सदके पंजाबीए नी मां बोलीए चित करे तेनू हीरिया च तोलीए। बहुत बहुत स्वागत जसपाल जीरवी जी। बहुत बहुत शुक्रिया मैडम जी। जी सत श्रीकाल जी। पहला तो बहुत बहुत मेहरबानी थोड़ी, शुक्रिया जी। तुसी सब मैनू अपने स्रोतियों के नाल रूबरू होने का, उन्होंने नाल साझ पाउण का मौका दिता है जी, इहदे स्वागत है जी। रेडियो, हाँ जी, रणजीत रेडियो के स्रोतियों नू मैं जसपाल जीरवी जलंधर तो मैं इत्थे एक बेनती करना चाहना कि मैं जनपद जीरे दा हाँ जी। जी अजकल मैं पक्का जेड़ा मेरा निवास है जलंधर दे विच है जी। रणजीत रेडियो दे श्रोतियां नूं मेरी प्यार भरी सति श्री अकाल, नमस्कार, आदाब जी। सर थोड़ा जिहा उच्ची बोलियो। ठीक है जी। मैं एक गीत पेश करांगा पर गीत तो पहला कुछ चंद शेर तुहाडे श्रोतियां नूं नज़र करना चाहुंदा हां। अजकल दिल्ली दे विच किसान अंदोलन चल रहा है जी। मैं उस दे संबंध विच पहला एक शेर पढ़ांगा। इरशाद जी। हाँ जी। करके रद्द कानूनां नूं दिलीए जी, मसला होना है हल। करके रद्द कानूनां नूं दिलीए, मसला होना है हल। मीटिंग ते मीटिंग रख के तू ना एवें टरकाई चल। क्या बात है जी। करके रद्द कानूनां नूं दिलीए, मसला होना है हल। मीटिंग पे मीटिंग रखते थे ना एवें टरकाई चल जी। एक एक मतलब एक शेर हो। एक ता जिंदगी जीती है, एक ता जिंदगी जीती है, वो भी खट्टी मिठी है। क्या बात है जी। एक ता जिंदगी जीती है, वो भी खट्टी मिठी है। इस जिंदगी का लुत्फ उठा, अगली किसने दिखी है। क्या बात, बहुत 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 तो। हाँ जी। एक ता जिंदगी गिठी है, वो भी खट्टी मिठी। इस जिंदगी का लुत्फ उठा, अगली किसने दिखी है। मतलब हो जी शेर नाल जी। वक्त हमेशा चलदा अपनी चाल रहा है। क्या बात। वक्त हमेशा चलदा अपनी चाल रहा है, जो ना वक्त पछाणो जिंदगी गाल रहा है। क्या बात है जी। वक्त हमेशा चलता अपनी चाल रहा है। शुक्रिया जी। जो ना वक्त पछाणो जिंदगी गाल रहा है। रब कदे भी औकड़ वेले पुजिया ना जी। रब कदे भी औकड़ वेले पुजिया ना, बंदा ही बंदे की बंदा टाल रहा है। बंदा ही बंदे की बंदा टाल रहा है। बहुत होर एक मतलब एक होर अर्ज कर रहे हैं जी। जी जी सचो सची दसिया जी जी गुस्से हो। सचो सची दसिया जी जी गुस्से हो, दस देवो केड़ी गल रुस्से हो। क्या बात है जी। सचो सची दसिया जी जी गुस्से हो, दस देवो केड़ी गलों गुस्से रुस्से हो। रुस के साड़ी जान ते सुकने पाई है,
ਰੁੱਸ ਕੇ ਸਾਡੀ ਜਾਨ ਤੇ ਸੁੱਕਣੇ ਪਾਈ ਹੈ, ਤੇਰਾ ਦੱਸਦਾ ਹੈ ਖੁਦ ਵੀ ਗੁੱਸੇ ਗੁੱਸੇ ਹੋ, ਤੇਰਾ ਦੱਸਦਾ ਹੈ ਖੁਦ ਵੀ ਗੁੱਸੇ। ਹਾਂਜੀ ਹਾਂਜੀ, ਇੱਕ ਵਾਰੀ ਮੈਂ ਫਿਰ ਬੋਲਾਂਗਾ ਦੁਬਾਰਾ, ਸੱਚੋ ਸੱਚੀ ਦੱਸਿਆ ਦੱਸਦੇ ਹੋ, ਦੱਸਦੇ ਦੇਵੋ ਕਿਹੜੀ ਗੱਲਾਂ ਦੱਸਦੇ ਹੋ, ਰੁੱਸ ਕੇ ਸਾਡੀ ਜਾਨ ਤੇ ਸੁੱਕਣੇ ਪਾਈ ਹੈ, ਤੇਰਾ ਦੱਸਦਾ ਖੁਦ ਵੀ ਗੁੱਸੇ ਗੁੱਸੇ ਹੋ। ਬਹੁਤ ਅੱਛੇ ਜੀ, ਸ਼ੁਕਰੀਆ ਜੀ, ਬਹੁਤ ਬਹੁਤ ਮੈਡਮ। ਇੱਕ ਸ਼ੇਰ ਹੋਰ ਅਰਥ ਕਰ ਰਿਹਾ ਜੀ। ਜਿੰਨੀ ਵਾਰੀ ਵੀ ਦਿਨ ਵਿੱਚ ਮੈਂ ਹੱਥ ਧੋਂਦੀ ਹਾਂ, ਜਿੰਨੀ ਵਾਰੀ ਵੀ ਦਿਨ ਵਿੱਚ ਮੈਂ ਹੱਥ ਧੋਂਦੀ ਹਾਂ, ਉਨੀ ਵਾਰੀ ਛੱਲਾ ਵੇਖ ਤੇਰਾ ਰੋਂਦੀ ਹਾਂ, ਉਨੀ ਵਾਰੀ ਛੱਲਾ ਵੇਖ ਤੇਰਾ ਰੋਂਦੀ ਹਾਂ। ਕੀ ਬਾਤ ਹੈ ਜੀ, ਧੰਨਵਾਦ ਜੀ। ਫਿਰ ਜਿਸਨੂੰ ਆਪਣੀ ਮਾਂ ਬੋਲੀ ਬੋਲਣ ਦਾ ਚੱਜ ਨਹੀਂ ਜੀ, ਜਿਸਨੂੰ ਆਪਣੀ ਮਾਂ ਬੋਲੀ ਬੋਲਣ ਦਾ ਚੱਜ ਨਹੀਂ, ਇਸ ਤੋਂ ਵੱਡਾ ਹੋਰ ਕੋਈ ਹੋ ਸਕਦਾ ਬੱਜ ਨਹੀਂ। ਕੀ ਬਾਤ ਹੈ, ਸ਼ੁਕਰੀਆ ਜੀ, ਬਹੁਤ ਅੱਛੇ ਜੀ, ਬਿਲਕੁਲ ਜੀ। ਸਾਡੀ ਜਿਹੜੀ ਮਾਂ ਬੋਲੀ ਹੈ ਉਹ ਸਾਡੀ ਪਹਿਚਾਣ ਹੈ, ਸਾਡੇ ਸੱਭਿਆਚਾਰ ਦੀ, ਸਾਡੇ ਰਹਿਣ ਸਹਿਣ ਦੀ। ਬਹੁਤ ਅੱਛੀਆਂ ਭਾਵਨਾਵਾਂ ਜੀ, ਰੁੱਸਣਾ ਮਨਾਉਣਾ ਵੀ ਇੱਕ ਬੜੀ ਹੀ ਖੂਬਸੂਰਤ ਅਹਿਸਾਸ ਹੈ, ਔਰ ਜ਼ਿੰਦਗੀ ਵਾਕਈ ਖੱਟੀ ਮਿੱਠੀ ਹੈ। ਤਾਂ ਜੀ ਸਾਡੇ ਅਗਲੇ ਮਹਿਮਾਨ ਨੇ ਸਵਿੰਦਰ ਕੌਰ ਸੰਧੂ ਜੀ, MBA ਕੀਤੀ ਹੋਈ ਹੈ ਔਰ ਪੰਜਾਬ ਸਿੱਖਿਆ ਵਿਭਾਗ ਵਿੱਚ ਇਹਨਾਂ ਨੇ ਕੰਮ ਕੀਤਾ। ਸਾਹਿਤਕ ਰਚਨਾਵਾਂ ਇਹਨਾਂ ਦੇ ਜਿਹੜੀਆਂ ਸੀਗੀਆਂ, ਬੁੱਲੇ ਪੂਰੇ ਦੀ ਵਾਅਦਾ ਕਾਵਿ ਸੰਗ੍ਰਹਿ ਔਰ ਸੁਪਨ ਬਲੌਰੀ, ਜਿਉਂ ਦੇ ਸ਼ਹੀਦ ਵਾਰਤਕ ਹੈ। ਬਹੁਤ ਹੀ ਖੂਬਸੂਰਤ ਲਾਈਨਾਂ ਸਾਡੇ ਕੋਲ। ਜੀ ਦੀ ਜੂਹ ਵਿੱਚੋਂ ਹੌਲੇ ਹੌਲੇ ਦਿਲ ਦੀ ਦਹਿਲੀਜ਼ ਤੇ ਚੁਪਕੇ ਚੁਪਕੇ ਇੱਕ ਆਹਟ ਐਸੀ ਆਈ, ਮੈਨੂੰ ਰੰਗੀਨ ਕਰ ਗਈ। ਬਹੁਤ ਬਹੁਤ ਸਵਾਗਤ ਸਵਿੰਦਰ ਸੰਧੂ ਜੀ। ਜੀ ਮੈਂ ਰਣਜੀਤ ਰੇਡੀਓ ਦਾ ਧੰਨਵਾਦ ਕਰਦੀ ਹਾਂ, ਜਿੰਨਾ ਮੌਕਾ ਬਖਸ਼ਿਆ ਹੈ ਆਪ ਸਭ ਜੀ ਦੇ ਰੂਬਰੂ ਹੋਣ ਦਾ। ਥੈਂਕ ਯੂ ਜੀ ਜੀ। ਮੇਰੀ ਕਵਿਤਾ ਦਾ ਨਾਮ ਹੈ ਆਹਟ। ਵਾਹ ਜੀ। ਹਾਂਜੀ, ਜੀਆ ਦੀ ਜੂਹ ਵਿੱਚ, ਜੀਆ ਦੀ ਜੂਹ ਵਿੱਚ ਹੌਲੇ ਹੌਲੇ ਦਿਲ ਦੀ ਦਹਿਲੀਜ਼ ਤੇ ਚੁੱਪਕੇ ਚੁੱਪਕੇ ਇੱਕ ਆਹਟ ਐਸੀ ਆਈ, ਮੈਨੂੰ ਰੰਗੀਨ ਕਰ ਗਈ। ਕਿਆ ਬਾਤ ਹੈ ਜੀ, ਬਹੁਤ ਅੱਛੇ। ਲੱਪ ਲੱਪ ਨਟਖਟ, ਲੱਪ ਲੱਪ ਨਟਖਟ ਮੁਸਕੜੀਆਂ, ਖਿੜ ਖਿੜ ਖਿੜਦੇ ਹਾਸਿਆਂ, ਮੇਰੀ ਹਿਕੜੀ ਗੁਦ ਗੁਦ ਕਰਕੇ ਕੰਨੀ ਚਾਨਣ ਕਰ ਗਈ। ਲੱਪ ਲੱਪ ਨਟਖਟ ਮੁਸਕੜੀਆਂ, ਖਿੜ ਖਿੜ ਖਿੜਦੇ ਹਾਸਿਆਂ, ਮੇਰੀ ਹਿਕੜੀ ਗੁਦ ਗੁਦ ਕਰਕੇ ਕੰਨੀ ਚਾਨਣ ਕਰ ਗਈ, ਮੈਨੂੰ ਰੰਗੀਨ ਕਰ ਗਈ। ਕਿਆ ਬਾਤ ਹੈ ਜੀ, ਬਹੁਤ ਅੱਛੇ। ਫੁੱਟੀ ਫੁੱਟੀ ਜੋੜ ਸਧਰਾਂ ਦੀ, ਫੁੱਟੀ ਫੁੱਟੀ ਜੋੜ ਸਧਰਾਂ ਦੀ, ਭਰ ਲਈ ਨਿੱਕੋ ਜਿਹੀ ਇੱਕ ਬੁਗਨੀ। ਵਾਹ। ਸੂਹੇ ਰੰਗੀ ਸ਼ਗਨ ਪਟਾਰੀ ਰੀਝਾਂ ਨਾਲ ਭਰ ਲਈ, ਮੈਨੂੰ ਰੰਗੀਨ ਕਰ ਗਈ। ਔਕੜ ਔਕੜ ਵੇਖਾਂ ਰਾਹ ਨੂੰ, ਵਾਹ, ਔਕੜ ਔਕੜ ਵੇਖਾਂ ਰਾਹ ਨੂੰ, ਡੁੱਲ ਡੁੱਲ ਪੈਂਦੇ ਆਪਣੇ ਚਾਅ ਨੂੰ, ਬੰਠਣ ਬੈਠੀ ਕੰਮ ਮੁਕਾ ਕੇ, ਵਾਹ, ਬੰਠਣ ਬੈਠੀ ਕੰਮ ਮੁਕਾ ਕੇ ਉਹਦੀ ਪਸੰਦ ਦਾ ਸੂਟ ਮੈਂ ਪਾ ਕੇ, ਪੁੰਜੇ ਮੇਰੇ ਪੈਰ ਨਾ ਲੱਗਦੇ, ਪੁੰਜੇ ਮੇਰੇ ਪੈਰ ਨਾ ਲੱਗਦੇ, ਜਾਵਾਂ ਉਹਦੇ ਵਾਰੀ ਸਦਕੇ, ਅੱਜ ਸਵੇਰੇ ਮੇਰੀ ਧੀ ਮੈਨੂੰ ਮਿਲਣ ਨੂੰ ਆਈ, ਅੱਜ ਸਵੇਰੇ ਮੇਰੀ ਧੀ ਮੈਨੂੰ ਮਿਲਣ ਨੂੰ ਆਈ। ਧੰਨਵਾਦ, ਬਹੁਤ ਅੱਛੇ ਜੀ, ਬਹੁਤ ਅੱਛੇ। ਮੇਰੀ ਅਗਲੀ ਕਵਿਤਾ ਹੈ ਅੰਦਰਲੀ ਧੀ ਜੀ। ਔਰਤ ਜਿੰਨੀ ਮਰਜ਼ੀ ਉਮਰ ਹੰਢਾ ਲਵੇ, ਪਰ ਉਹਦੇ ਜੋ ਅੰਦਰਲੀ ਧੀ ਹੁੰਦੀ ਆ ਉਹ ਹਮੇਸ਼ਾ ਹੀ ਆਪਣੇ ਪੇਕਿਆਂ ਵੱਲ ਭੱਜਦੀ ਹੈ। ਵਾਹ ਜੀ। ਹੁਣ ਜੀ ਸੋ ਪੇਸ਼ ਹੈ, ਸੋ ਪੇਸ਼ ਹੈ ਅੰਦਰਲੀ ਧੀ ਜੀ। ਮੇਰੀ ਅੰਦਰਲੀ ਧੀ ਆਖੇ ਨਾ ਲੱਗਦੀ, ਮੇਰੇ ਅੰਦਰਲੀ ਧੀ ਆਖੇ ਨਾ ਲੱਗਦੀ, ਅੱਖੜ ਮੈਂ ਮੋੜਾਂ ਮੈਥੋਂ ਨਾ ਮੁੜਦੀ। ਕਿਆ ਬਾਤ ਹੈ ਜੀ। ਮੇਰੀ ਅੰਦਰਲੀ ਧੀ ਪੇਕੇ ਕਰ ਜਾਂਦੀ, ਅੰਦਰਲੀ ਸਿੱਕ ਮੇਰਾ ਵਜੂਦ, ਅੰਦਰਲੀ ਨਿਆਣੀ ਇਹ ਪਰਤ ਜਾਂਦੀ ਪਿਛਲੇ ਪੈਰੀ, ਤੇ ਪਹੁੰਚਦੀ ਉੱਥੇ
ਤੇ ਪਹੁੰਚਦੀ ਉੱਥੇ ਜਿੱਥੋਂ ਬਾਬਲ ਨੇ ਤੋਰੀ, ਅਮੜੀ ਨੇ ਜਿੱਥੇ ਰਾਣੀ ਸੀ ਪਾਲੀ। ਕਿਆ ਬਾਤ ਹੈ ਜੀ, ਬਹੁਤ ਅੱਛੇ। ਤੇ ਪਹੁੰਚਦੀ ਉੱਥੇ ਜਿੱਥੋਂ ਬਾਬਲ ਨੇ ਤੋਰੀ, ਅਮੜੀ ਨੇ ਜਿੱਥੇ ਰਾਣੀ ਸੀ ਪਾਲੀ। ਹਰ ਪਲ ਮੇਰੇ ਵਿੱਚੋਂ ਨਿਕਲਦੀ ਜਾਵੇ, ਜੀ ਹਰ ਪਲ ਮੇਰੇ ਵਿੱਚੋਂ ਨਿਕਲਦੀ ਜਾਵੇ, ਮੈਂ ਫੜ ਫੜ ਰੱਖਾਂ ਉਹ ਭੱਜਦੀ ਜਾਵੇ। ਕਿਆ ਬਾਤ ਹੈ ਜੀ, ਉਸ ਵੇੜੇ ਵੜ ਜਾਵੇ ਜਿੱਥੇ ਚੈਨ ਦੀ ਨੀਂਦ ਆਵੇ। ਕਿਆ ਬਾਤ ਹੈ ਜੀ, ਮੇਰਾ ਮਨ ਵੀ ਜੀ ਨਾ ਲਾਵੇ, ਮੇਰਾ ਮਨ ਵੀ ਜੀ ਨਾ ਲਾਵੇ, ਤਾਂਹੀਓ ਮੁੜ ਮੁੜ ਧੀ ਪਿੱਛੇ ਜਾਵੇ। ਕਿਆ ਬਾਤ ਹੈ ਜੀ, ਬਹੁਤ ਅੱਛੇ। ਮੈਂ ਮਾਂ ਬਣੀ, ਮੈਂ ਮਾਂ ਬਣੀ, ਬਣ ਗਈ ਨਾਨੀ, ਕਮ ਬਖਤ ਧੀ ਨਿਆਣੀ ਦੀ ਨਿਆਣੀ। ਕਿਆ ਬਾਤ ਹੈ, ਬਹੁਤ ਅੱਛੇ। ਮੈਂ ਮਾਂ ਬਣੀ, ਬਣ ਗਈ ਨਾਨੀ, ਕਮਬਖਤ ਧੀ ਨਿਆਣੀ ਦੀ ਨਿਆਣੀ। ਹਾਂ, ਜਦੋਂ ਜ਼ਰਾ ਟਿਕਦੀ, ਜਦੋਂ ਜ਼ਰਾ ਟਿਕਦੀ ਮੈਨੂੰ ਸ਼ਿਕਾਇਤ ਕਰਦੀ, ਇੱਥੇ ਮੇਰੇ ਸਿਰ ਤੇ ਕੋਈ ਹੱਥ ਨਾ ਫੇਰਦਾ, ਇੱਥੇ ਮੇਰੇ ਸਿਰ ਤੇ ਕੋਈ ਹੱਥ ਨਾ ਫੇਰਦਾ, ਮੈਨੂੰ ਥਾਪੜ ਕੇ ਕੋਈ ਨਾ ਸਵਾਉਂਦਾ। ਕਿਆ ਬਾਤ ਹੈ ਜੀ, ਬਹੁਤ ਅੱਛੇ। ਮੈਂ ਅਥਰੀ ਧੀ ਦੇ ਪਟੋਕੀ ਮਾਰੀ ਤੇ ਦਿਲ ਵਿੱਚ ਵਾੜੀ, ਮੈਂ ਸੀਨੇ ਚ ਲੁਕੋ ਧੀ ਆਪ ਵੀ ਅੱਖ ਲਾ ਲਈ। ਮੈਂ ਅਥਰੀ ਧੀ ਦੇ ਪਟੋਕੀ ਮਾਰੀ ਤੇ ਦਿਲ ਵਿੱਚ ਵਾੜੀ, ਮੈਂ ਸੀਨੇ ਚ ਲੁਕੋ ਧੀ ਆਪ ਵੀ ਅੱਖ ਲਾ ਲਈ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ। ਥੈਂਕ ਯੂ ਜੀ। ਬਿਲਕੁਲ ਦੋਸਤੋ, ਜਿਹੜਾ ਮਾਂ ਧੀ ਦਾ ਪਿਆਰ ਹੁੰਦਾ ਹੈ ਸਦੀਵੀ ਹੁੰਦਾ ਹੈ, ਔਰ ਇਹ ਇਨਸਾਨ ਦੀ ਇੱਕ ਮਾਨਸਿਕਤਾ ਵੀ ਹੈ, ਕੁਦਰਤੀਪਨ ਵੀ ਹੈ ਕਿ ਜਿੱਥੇ ਉਹ ਪੈਦਾ ਹੁੰਦਾ ਉਸ ਧਰਤੀ ਦੇ ਨਾਲ ਉਹਦੇ ਨਾਲ ਜੁੜਿਆ ਹੁੰਦਾ ਹੈ। ਲਓ ਜੀ, ਸਾਡੇ ਅਗਲੇ ਮਹਿਮਾਨ ਨੇ ਦਿਲਬਹਾਰ ਸ਼ੌਕਤ ਜੀ, ਬਹੁਤ ਬਹੁਤ ਸ਼ੁਕਰੀਆ ਉਹਨਾਂ ਨੂੰ ਪ੍ਰਮੋਟ ਕੀਤਾ। ਸੁਪਰ ਸੰਗੀਤ ਮਿਊਜ਼ਿਕ ਕੰਪਨੀ ਦੇ ਮਾਲਕ ਨੇ ਔਰ ਪੰਜਾਬ ਸਰਕਾਰ ਤੋਂ ਸਨਮਾਨਿਤ ਨੇ, ਬਹੁਤ ਅੱਛਾ ਜੀ। ਜਿਹੜੇ ਮਸੀਤਾਂ ਦੇ ਫਜ਼ੂਲ ਹੁੰਦੇ ਨੇ, ਪੂਜਾ ਦੀ ਥਾਂ ਤਾਂ ਅਸਲੀ ਸਕੂਲ ਹੁੰਦੇ ਨੇ, ਬਹੁਤ ਬਹੁਤ ਸਵਾਗਤ ਜੀ। ਜੀ ਧੰਨਵਾਦ ਜੀ। ਜੀ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਰਣਜੀਤ ਰੇਡੀਓ ਦਾ, ਜਿਹਨਾਂ ਦੀ ਬਦੌਲਤ ਅੱਜ ਰੱਬ ਵਰਗੇ ਸਰੋਤਿਆਂ ਦੇ ਨਾਲ ਰੂਬਰੂ ਹੋ ਰਹੇ ਹਾਂ। ਸੋ ਤਵੱਜੋ ਚਾਹੂੰਗਾ ਜੀ ਇਰਸ਼ਾ, ਜਿਹੜੇ ਮੰਦਰਾਂ ਮਸੀਤਾਂ ਦੇ ਫਜ਼ੂਲ ਹੁੰਦੇ ਨੇ, ਵਾਹ ਜੀ ਵਾਹ, ਜਿਹੜੇ ਮੰਦਰਾਂ ਮਸੀਤਾਂ ਦੇ ਫਜ਼ੂਲ ਹੁੰਦੇ ਨੇ, ਥਾਂ ਪੂਜਾ ਦੀ ਤਾਂ ਅਸਲੀ ਸਕੂਲ ਹੁੰਦੇ ਨੇ। ਕਿਆ ਬਾਤ ਹੈ ਜੀ, ਜੀਰਵੀ ਸਾਹਿਬ। ਹਾਂਜੀ ਇਰਸ਼ਾਦ ਜੀ, ਨਾਲ ਬਿਨਾ ਮਿਹਨਤਾਂ ਦੇ ਪੈਂਦਾ ਕੌਡੀ ਮੁੱਲ ਨਹੀਂ, ਬਿਨਾ ਮਿਹਨਤਾਂ ਤੋਂ ਪੈਂਦਾ ਕੌਡੀ ਮੁੱਲ ਨਹੀਂ, ਨਾਲ ਹਿੰਮਤਾਂ ਦੇ ਮਾਣ ਵਸੂਲ ਹੁੰਦੇ ਨੇ। ਕਿਆ ਬਾਤ, ਨਾਲ ਹਿੰਮਤਾਂ ਦੇ ਮਾਣ ਵਸੂਲ ਹੁੰਦੇ ਨੇ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਨਾਲ ਧੰਨਵਾਦ ਜੀ। ਦੇਖਣਾ ਜੀ, ਕਾਰੀਗਰ ਦੁਨੀਆਂ ਤੇ ਹੁੰਦਾ ਉਹੀ ਕਾਮਯਾਬ, ਕਾਰੀਗਰ ਦੁਨੀਆਂ ਤੇ ਹੁੰਦਾ ਉਹੀ ਕਾਮਯਾਬ, ਪੱਕੇ ਜਿਨ੍ਹਾਂ ਦੇ ਇਰਾਦੇ ਤੇ ਅਸੂਲ ਹੁੰਦੇ ਨੇ, ਪੱਕੇ ਜਿਨ੍ਹਾਂ ਦੇ ਇਰਾਦੇ ਤੇ ਅਸੂਲ ਹੁੰਦੇ ਨੇ। ਬਹੁਤ ਅੱਛੇ ਜੀ, ਬਹੁਤ ਅੱਛੇ, ਥੈਂਕ ਯੂ ਜੀ, ਥੈਂਕ ਯੂ। ਸੰਘਰਸ਼ ਦੀ ਜੰਗ ਜਿੱਤਦੇ ਨੇ ਸਦਾ ਉਹੀ, ਪੱਕੇ ਜਿਨ੍ਹਾਂ ਦੇ ਇਰਾਦੇ ਤੇ ਅਸੂਲ ਹੁੰਦੇ ਨੇ, ਪੱਕੇ ਜਿਨ੍ਹਾਂ ਦੇ ਇਰਾਦੇ ਤੇ ਅਸੂਲ ਹੁੰਦੇ ਨੇ। ਸੋ ਮਤਲਬ ਦੇਖਣਾ ਜੀ, ਜੀ ਹੋਵੇ ਲਫ਼ਜ਼ਾਂ ਚ ਦਮ ਜੋ ਸ਼ਾਇਰੀ ਨੂੰ ਨਿਖਾਰ ਦੇ। ਕਿਆ ਬਾਤ ਹੈ ਜੀ, ਹੋਵੇ ਲਫ਼ਜ਼ਾਂ ਚ ਦਮ ਜੋ ਸ਼ਾਇਰੀ ਨੂੰ ਨਿਖਾਰ ਦੇ, ਸ਼ੌਕਤ ਜਾਂ ਸ਼ਾਇਰ ਤਾਂ ਹੀ ਮਕਬੂਲ ਹੁੰਦੇ ਨੇ। ਕਿਆ ਬਾਤ, ਸ਼ੌਕਤ ਜਾਂ ਸ਼ਾਇਰ ਤਾਂ ਹੀ ਮਕਬੂਲ ਹੁੰਦੇ ਨੇ। ਸੋ ਇੱਕ ਸ਼ੇਰ ਦੇ ਨਾਲ ਤੁਹਾਤੋਂ ਖਿਮਾ ਚਾਹੁੰਦਾ ਕਿ ਪੁੱਤਰ ਸਾਥ ਦਿੰਦੇ ਨੇ ਕੇਵਲ ਸੁੱਖ ਅੰਦਰ, ਜੀ ਪੁੱਤਰ ਸਾਥ ਦਿੰਦੇ ਨੇ ਕੇਵਲ ਸੁੱਖ ਅੰਦਰ, ਕਮਤੀਆਂ ਹੀ ਆਉਂਦੀਆਂ ਨੇ ਦੁੱਖ ਅੰਦਰ। ਕਿਆ ਬਾਤ ਹੈ ਜੀ, ਬਹੁਤ ਅੱਛੇ, ਬਹੁਤ ਲੈਣ ਦੇਣ ਦੇ ਦਾਜ ਦਾ ਬੰਦ ਹੋ ਜਾਏ, ਕੁੜੀ ਕੋਈ ਨਾ ਮਰੇਗੀ ਕੱਖ ਅੰਦਰ। ਲੈਣ ਦੇਣ ਦੇ ਦਾਜ ਦਾ ਬੰਦ ਹੋ ਜਾਏ, ਕੁੜੀ ਕੋਈ ਨਾ ਮਰੇਗੀ ਕੱਖ ਅੰਦਰ। ਸੋ ਇੱਕ ਵਾਰ ਫਿਰ ਰਣਜੀਤ ਰੇਡੀਓ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਿ ਜਿਹਨਾਂ ਨੇ ਅੱਜ ਤੁਹਾਡੇ ਵਰਗੇ ਬੁੱਧੀਜੀਵੀ ਆਡੀਅੰਸ ਦੇ ਨਾਲ ਰੂਬਰੂ ਕਰਵਾਇਆ। ਧੰਨਵਾਦ, ਥੈਂਕ ਯੂ।
ਬਹੁਤ ਬਹੁਤ ਸ਼ੁਕਰੀਆ ਦਿਲ ਬਹਾਰ ਸ਼ੌਕਤ ਜੀ, ਇਹ ਪ੍ਰਮੋਟਰ ਵੀ ਨੇ, ਸੰਗੀਤ ਨੂੰ ਪ੍ਰਮੋਟ ਕਰਦੇ ਨੇ। ਅਗਲੇ ਸਾਡੇ ਮਹਿਮਾਨ ਨੇ ਦੀਪਿਕਾ ਅਰੋੜਾ ਜੀ, ਰੇਡੀਓ ਆਰਟਿਸਟ ਨੇ, ਆਲ ਇੰਡੀਆ ਰੇਡੀਓ ਦੇ ਨਾਲ ਜੁੜੇ ਹੋਏ ਨੇ, ਡਰਾਮਾ ਆਰਟਿਸਟ ਵੀ ਨੇ, ਬੜੀਆਂ ਹੀ ਅੱਛੀਆਂ ਉਹਨਾਂ ਦੀਆਂ ਜਿਹੜੀਆਂ ਲਾਈਨਾਂ, ਖੂਬਸੂਰਤ ਲਾਈਨਾਂ। ਇੱਕ ਚੀਜ਼ ਗੁਆਚੀ ਹੈ, ਇੱਕ ਚੀਜ਼ ਗੁਆਚੀ ਹੈ, ਲੱਭ ਲਓ ਹਿੰਦ ਦੇ ਬੱਚੋ। ਬਹੁਤ ਬਹੁਤ ਸਵਾਗਤ ਦੀਪਿਕਾ ਅਰੋੜਾ ਜੀ। ਸ਼ੁਕਰੀਆ ਮੈਮ ਜੀ। ਰਣਜੀਤ ਰੇਡੀਓ ਦੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਕਾਰ, ਆਦਾਬ ਤੇ ਸਤਿ ਸ੍ਰੀ ਅਕਾਲ ਜੀ। ਆਪਣੀ ਲਿਖਤ ਨੂੰ ਮੈਂ ਤਰਨਮ ਦੇ ਵਿੱਚ ਕਹਿਣ ਦੀ ਕੋਸ਼ਿਸ਼ ਕਰਾਂਗੀ ਮੈਮ ਜੀ। ਚੀਜ਼ ਗੁਆਚੀਏ, ਇੱਕ ਚੀਜ਼ ਗੁਆਚੀਏ, ਇੱਕ ਚੀਜ਼ ਗੁਆਚੀਏ, ਇੱਕ ਚੀਜ਼ ਗੁਆਚੀਏ, ਲੱਭ ਲੋ ਹਿੰਦ ਦੇ ਬੱਚਿਓ, ਇੱਕ ਚੀਜ਼ ਗੁਆਚੀਏ, ਇੱਕ ਚੀਜ਼ ਗੁਆਚੀਏ, ਇੱਕ ਚੀਜ਼ ਗੁਆਚੀਏ। ਅੱਜ ਜ਼ਮਾਨਾ ਡਿਜੀਟਲ ਹੋਇਆ, ਸਰਵਣ ਪੁੱਤ ਨਹੀਂ ਮਿਲਦੇ। ਵਾਹ ਜੀ ਵਾਹ। ਅੱਜ ਜ਼ਮਾਨਾ ਡਿਜੀਟਲ ਹੋਇਆ, ਸਰਵਣ ਪੁੱਤ ਨਹੀਂ ਮਿਲਦੇ। ਦਿਲ ਦੇ ਟੁਕੜੇ ਜਿਗਰ ਚੀਰ ਦੇ, ਮਾਪੇ ਦਰ ਦਰ ਰੁਲਦੇ। ਦਿਲ ਦੇ ਟੁਕੜੇ ਜਿਗਰ ਚੀਰ ਦੇ, ਮਾਪੇ ਦਰ ਦਰ ਰੁਲਦੇ। ਨਾਗ ਫਣੀ ਉਗੀਆਂ ਬੋੜਾਂ ਦੀ ਛਾਂ ਗੁਆਚੀਏ, ਇੱਕ ਚੀਜ਼ ਗੁਆਚੀਏ, ਇੱਕ ਚੀਜ਼ ਗੁਆਚੀਏ, ਇੱਕ ਚੀਜ਼ ਗੁਆਚੀਏ। ਵਾਹ ਜੀ ਵਾਹ, ਸਾਫ ਹਵਾਵਾਂ ਜ਼ਹਿਰੀ ਹੋਈਆਂ, ਪਾਣੀ ਹੋਇਆ ਗੰਦਲਾ। ਸਾਫ ਹਵਾਵਾਂ ਜ਼ਹਿਰੀ ਹੋਈਆਂ, ਪਾਣੀ ਹੋਇਆ ਗੰਦਲਾ। ਰੋਸਿਆ ਸੀ ਦੰਗਲ ਹੋਵਣ, ਹੱਲ ਨਾ ਹੋਵੇ ਮਸਲਾ। ਬਿਲਕੁਲ, ਰੋਸਿਆ ਸੀ ਦੰਗਲ ਹੋਵਣ, ਹੱਲ ਨਾ ਹੋਵੇ ਮਸਲਾ। ਰਾਜ ਲਈ ਲੜਦੇ ਨੀਤੀ ਦੀ ਰੂਹ ਗਵਾਚੀਏ, ਇੱਕ ਚੀਜ਼ ਗੁਆਚੀਏ, ਚੀਜ਼ ਗੁਆਚੀਏ, ਇੱਕ ਚੀਜ਼ ਗੁਆਚੀਏ। ਪੰਜਾਂ ਬਾਂਦੀ ਧਰਤੀ ਤੇ ਹੁਣ ਦਰਿਆ ਛੇਵਾਂ ਵਗਦਾ। ਵਾਜਵਾ, ਪੰਜਾਂ ਬਾਂਦੀ ਧਰਤੀ ਤੇ ਹੁਣ ਦਰਿਆ ਛੇਵਾਂ ਵਗਦਾ। ਭਵਿੱਖ ਦੇਸ਼ ਦਾ ਲਾ ਕੇ ਇੰਜੈਕਸ਼ਨ, ਨਾਲੀਆਂ ਵਿੱਚ ਪਿਆ ਡਿੱਗਦਾ। ਭਵਿੱਖ ਦੇਸ਼ ਦਾ ਲਾ ਕੇ ਇੰਜੈਕਸ਼ਨ, ਨਾਲੀਆਂ ਵਿੱਚ ਪਿਆ ਡਿੱਗਦਾ। ਭਗਤ ਆਜ਼ਾਦ ਉਦਮ ਵਾਲੀ ਓ ਅਣਖ ਗੁਆਚੀਏ, ਇੱਕ ਚੀਜ਼ ਗੁਆਚੀਏ, ਇੱਕ ਚੀਜ਼ ਗੁਆਚੀਏ, ਇੱਕ ਚੀਜ਼ ਗੁਆਚੀਏ। ਆਖਰੀ ਬੰਦ ਪੇਸ਼ ਕਰਾਂਗੀ ਮੈਮ ਜੀ। ਡਾਲਰ ਪੌਂਡਾਂ ਕਰਨ ਕਮਾਈ, ਪਰ ਸੰਸਕਾਰ ਨੇ ਫੁੱਲੇ। ਡਾਲਰ ਪੌਂਡਾਂ ਕਰਨ ਕਮਾਈ, ਪਰ ਸੰਸਕਾਰ ਨੇ ਫੁੱਲੇ। ਬਾਣੀ ਦਾ ਨਾ ਮਰਮ ਜਾਣਦੇ, ਚੂਕੀ ਸ਼ਾਨ ਤੇ ਡੁੱਲੇ। ਬਾਣੀ ਦਾ ਨਾ
मरम जान दे झूठी शान से डुल्ले बोली दा रुतबा विरसे दी सांब गुआचिए एक चीज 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 गुआचिए। बहुत अच्छे दीपिका मैडम, बिल्कुल सही गल है, क्योंकि असी डिजिटल वर्ल्ड दे विच इन्ना गवा चुके हैं, साडे संस्कार पिछे हो गए। पहला साडे दिन की शुरुआत गुरुद्वारा मंदिर मस्जिद तो हुंदी सी, अज व्हाट्सएप और फेसबुक तो हुंदी है। और मैं ते इन्ना की कहना चाहवांगी, जिन्ना तजर्बा जिंदगी दा, बच्चे अपना जिहड़ा बचपन भुल गए, जवान अपनी जिम्मेवारियां भुल गए, और पेरेंट्स भी किते ना किते भुल गए, ता ही जनरेशन जिहड़ी साडी रुल रही है। और एक होर बहुत वड्डी त्रासदी साडे पंजाब दे विच बड़ी ही शर्म दी गल है कि जिहड़ी साडी बजुर्ग ने वो घरां दे विच रुल रहे ने और बच्चे बाहर मतलब फॉरन दे विच ही सैट होए ने। ये भी एक नवी समस्या साडे पंजाब च खड़ी हो रही है। तो उम्मीद करते हैं कि जिहड़ी अगली जनरेशन है उन्हूं देश भगति की जिहड़ी भावना दे नाल ओतपोत किया जाएगा। बहुत शुक्रिया मैडम, बहुत ही अच्छी तुसी जिहड़ी सोच है जिहड़ी ਉਹਨੂੰ ਤੁਸੀਂ ਦੱਸਿਆ ਕਵਿਤਾ ਦੇ ਰਾਹੀਂ, ਗੀਤ ਦੇ ਰਾਹੀਂ। ਬਹੁਤ ਬਹੁਤ ਧੰਨਵਾਦ। ਸਾਡੇ ਅਗਲੇ ਮਹਿਮਾਨ ਨੇ ਕਵੀਰ ਕੌਰ ਜੀ, ਅਸਿਸਟੈਂਟ ਪ੍ਰੋਫੈਸਰ ਨੇ ਔਰ ਥੀਏਟਰ ਦੇ ਨਾਲ ਵੀ ਜੁੜੇ ਹੋਏ ਨੇ ਔਰ ਰੇਡੀਓ ਟੀਵੀ ਦੇ ਨਾਲ ਵੀ ਜੁੜੇ ਹੋਏ ਨੇ, ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਦੇ ਸੈਕਟਰੀ ਨੇ। ਉਹਨਾਂ ਦੀਆਂ ਬੜੀਆਂ ਹੀ ਖੂਬਸੂਰਤ ਲਾਈਨਾਂ, ਆਸਾਂ ਦੇ ਬੁੱਝ ਗਏ ਦੀਵੇ ਮਨਾਵਾਂ ਕਿੰਜ ਦੀਵਾਲੀ, ਤੇਰੇ ਬਾਜੋਂ ਪੁੰਨਿਆ ਦੀ ਹੁਣ ਰਾਹ ਵੀ ਜਾਪੇ ਕਾਲੀ। ਬਹੁਤ ਬਹੁਤ ਸਵਾਗਤ ਅਕਵੀਰ ਕੌਰ ਜੀ। ਮੇਰਾ ਮੈਡਮ ਤੁਹਾਡਾ ਬਹੁਤ ਬਹੁਤ ਮੇਰੇ ਵੱਲੋਂ ਸ਼ੁਕਰੀਆ ਕਿ ਤੁਸੀਂ ਸਾਨੂੰ ਇਹ ਇੱਕ ਜਿਹੜਾ ਪਲੇਟਫਾਰਮ ਦਿੱਤਾ ਹੈ ਆਪਣੇ ਦਿਲ ਦੇ ਭਾਵ ਕਹਿਣ ਦੇ ਲਈ। ਅਸੀਂ ਰਣਜੀਤ ਰੇਡੀਓ ਦੇ ਸਾਰੇ ਹੀ ਸਰੋਤਿਆਂ ਦੇ ਨਾਲ ਜਿਹੜਾ ਆਪਣਾ ਰਾਬਤਾ ਕਾਇਮ ਕਰ ਸਕਦੇ ਹਾਂ ਤੁਹਾਡੇ ਰਾਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹਮੇਸ਼ਾ ਸਵਾਗਤ ਤੁਹਾਡਾ ਸਭ ਦਾ। ਰਣਜੀਤ ਰੇਡੀਓ ਦੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ, ਹਾਂਜੀ ਸਤਿ ਸ੍ਰੀ ਅਕਾਲ ਜੀ, ਅੱਜ ਮੈਂ ਤੁਹਾਡੇ ਨਾਲ ਰੂਬਰੂ ਹੋ ਰਹੀ ਹਾਂ ਜੀ ਕਵਿਤਾ ਲੈ ਕੇ ਜੀ। ਮੇਰੀ ਅੱਜ ਦੀ ਕਵਿਤਾ ਹੈ ਜੰਗਲ ਦੀ ਅੱਗ ਜੀ। ਆਪਾਂ ਸਾਰਿਆਂ ਨੂੰ ਪਤਾ ਕਿ ਆ ਪਿਛਲਾ ਸਾਲ ਜਿਹੜਾ 2020 ਜਿਹੜਾ ਇਹ ਸਾਡੇ ਲਈ ਬਹੁਤ ਮਾੜਾ ਨਿਕਲਿਆ, ਤੇ ਇਸੇ ਨੂੰ ਲੈ ਕੇ ਮੈਂ ਆਪਣੇ ਦਿਲ ਦੇ ਕੁਛ ਜੇ ਭਾਵ ਜਿਹੜੇ ਆ ਉਹ ਤੁਹਾਡੇ ਨਾਲ ਸਾਂਝੇ ਕਰਨ ਲੱਗੀ ਹਾਂ ਜੀ। ਕਵਿਤਾ ਦਾ ਨਾਮ ਹੈ ਜੰਗਲ ਦੀ ਅੱਗ। ਹੋਇਆ ਕੀ ਜੇ ਅੱਗ ਤੇਰੇ ਘਰ ਨਹੀਂ ਲੱਗੀ, ਹੋਇਆ ਕੀ ਜੇ ਅੱਗ ਤੇਰੇ ਘਰ ਨਹੀਂ ਲੱਗੀ, ਅੰਜਾਮ ਤਾਂ ਪਤਾ ਹੀ ਹੈ, ਲਾਂਬੂ ਤਾਂ ਦੀਦੇ ਹੀ ਆ, ਫੇਕ ਤਾਂ ਆਉਂਦਾ ਹੀ ਆ। ਬਿਲਕੁਲ ਬਹੁਤ ਜ਼ਿਆਦਾ, ਧੰਨਵਾਦ ਜੀ। ਜ਼ਿਆਦਾ ਦੂਰੀ ਤੇ ਸਹੀ, ਫੇਕ ਤਾਂ ਆਉਂਦਾ ਹੀ ਆ, ਜ਼ਿਆਦਾ ਦੂਰੀ ਤੇ ਸਹੀ, ਭਾਵੇਂ ਅੱਗ ਦੇ ਲਾਂਬੂ, ਜੰਗਲ ਦੀ ਅੱਗ ਦਾ ਕੀ ਆ, ਪਹੁੰਚੀ ਲੈ ਤੇਰੇ ਤਾਈਂ ਵੀ, ਕਿੱਦਾਂ ਬਚਾ ਕਰ ਲੇਗਾ ਜੰਗਲ ਵਿੱਚ ਰਹਿ ਕੇ ਜੰਗਲ ਦੀ ਅੱਗ ਤੋਂ। ਕਿਆ ਬਾਤ ਹੈ ਜੀ, ਬਹੁਤ ਅੱਛੇ, ਧੰਨਵਾਦ ਜੀ। ਇਹ ਸੀ ਜੰਗਲ ਦੀ ਅੱਗ ਕਵਿਤਾ। ਜਦੋਂ ਆਪਾਂ ਦੂਜਿਆਂ ਨੂੰ ਦੇਖ ਸੁਣ ਕੇ ਉਹਨਾਂ ਦੇ ਦੁੱਖ ਨੂੰ ਨਹੀਂ ਸਮਝਦੇ ਸੀ, ਉਸ ਵੇਲੇ ਮੇਰੇ ਜਿਹੜਾ ਮਨ ਆ ਉਹਦੇ ਵਿੱਚੋਂ ਇਹ ਜਿਹੜੀ ਕਵਿਤਾ ਨਿਕਲੀ ਆ। ਤੇ ਅਗਲੀ ਕਵਿਤਾ ਆ ਜੀ ਮੇਰੀ ਬੱਚਿਆਂ ਦੇ ਲਈ। ਮੈਂ ਬੱਚਿਆਂ ਦੇ ਨਾਲ ਜਿਹੜਾ ਆ ਉਹ ਥੋੜਾ ਜਿਹਾ ਇਹ ਸੋਚ ਕੇ ਵੀ ਬੱਚਿਆਂ ਦੇ ਲਈ ਵੀ ਲਿਖਾਂ, ਥੋੜਾ ਜਿਹਾ ਉਹਨਾਂ ਨੂੰ ਆਪਣੇ ਨਾਲ ਜੋੜੀਏ ਤਾਂ ਜੋ ਬੱਚੇ ਜਿਹੜੇ ਆ ਸਾਡੇ ਸੱਭਿਆਚਾਰ ਦੇ ਨਾਲ ਜੁੜੇ ਰਹਿਣ ਜੀ। ਹਾਂਜੀ, ਇਹ ਮੇਰੀ ਛੋਟੀ ਜਿਹੀ ਕਵਿਤਾ ਹੈ ਵੀ। ਖੇਡੋ ਮੱਲੋ ਰੱਜ ਕੇ ਕਰੋ ਪੜ੍ਹਾਈ ਬੱਚਿਓ, ਖੇਡੋ ਮੱਲੋ ਰੱਜ ਕੇ ਕਰੋ ਪੜ੍ਹਾਈ ਬੱਚਿਓ, ਵੱਡਿਆਂ ਦਾ ਆਦਰ ਕਰੋ ਕਮਾਈ ਬੱਚਿਓ। ਕਿਆ ਬਾਤ ਹੈ ਜੀ, ਬਹੁਤ ਅੱਛੇ, ਧੰਨਵਾਦ ਜੀ। ਭੰਗੜਾ ਵੀ ਢੋਲ ਦੇ ਡੱਗੇ ਨਾਲ ਪਾਵਾਂਗੇ, ਭੰਗੜਾ ਵੀ ਢੋਲ ਦੇ ਡੱਗੇ ਨਾਲ ਪਾਵਾਂਗੇ, ਰੋਜ਼ ਰੋਜ਼ ਤੀਆਂ ਲੋਹੜੀ ਦੀਵਾਲੀ ਮਨਾਵਾਂਗੇ। ਕਿਆ ਬਾਤ ਹੈ ਜੀ, ਬਹੁਤ ਅੱਛੇ, ਧੰਨਵਾਦ ਜੀ। ਬੋਲੀਏ ਮਿੱਠਾ ਕੌੜਾ ਬੋਲਣਾ ਬੋਲੀਏ ਜੀਓ, ਬੋਲੀਏ ਮਿੱਠਾ ਕੌੜਾ ਬੋਲਣਾ ਬੋਲੀਏ ਜੀਓ, ਦੇਣ ਜੋ ਸਿੱਖਿਆ ਨਾ ਅਨਗੋਲੀਏ ਜੀਓ। ਕਿਆ ਬਾਤ, ਹੱਸ ਖੇਡ ਕੇ ਜ਼ਿੰਦਗੀ ਬਿਤਾਓ ਸਾਥੀਓ, ਹੱਸ ਖੇਡ ਕੇ ਜ਼ਿੰਦਗੀ ਬਿਤਾਓ ਸਾਥੀਓ, ਦੁੱਖ ਸੁੱਖ ਆਵੇ ਨਾ ਘਬਰਾਓ ਸਾਥੀਓ।
क्या बात है जी, बहुत अच्छे। धन्यवाद जी। ए दुनिया चलो चली दा मेला बेलियो, बच्चों के लिए ये आखिरी दो लाइना इस कविता दियां मेरे वालों। ए दुनिया चलो चली दा मेला बेलियो, कर देना चिंता कर देना चिंता, दुनिया चुनिया मुनिया बेलियो। ए दुनिया चलो चली दा मेला बेलियो, कर देना चिंता चुनिया मुनिया बेलियो। तुहाडा सारयां दा मेरे वालों बहुत बहुत धन्नवाद कि तुसी जिहड़ा मेरे दिल की गल कहण दा मैनू मौका दिता ते तुसी सारे श्रोतियां ने सुनिया। धन्नवाद जीओ जी, बहुत अच्छे जी। बिल्कुल जी, दोस्तों साडी हमेशा कोशिश रहिंदी है और मैं हरेक प्रोग्राम दे विच कवि दरबार सिंह जिहड़े भी असीं प्रोग्राम करदे हां उस एक गल हमेशा कहने कि वातावरण का ख्याल जरूर रखो जी, प्लास्टिक के लिफाफे घट वरतो, ऑक्सीजन की मात्रा दुनिया च ज्यादा हो, कार्बन डाइऑक्साइड की मात्रा बहुत बढ़ रही है जिहदे करके अगे जाके सानू ऑक्सीजन लैण दे विच बड़ी समस्या होनी है। इस करके जो तुसी पौधे लाने तो पौद्या का जरूर ध्यान रखो, उन्हों का पालन पोषण भी जरूर पूरा करो। जिथे शब्दों की दुनिया सी साड़ियां भावनावां की दुनिया है, नाल ही जिहड़ा साडा एनवायरमेंट है वह भी बहुत जरूरी है। अज का जो कवि दरबार और साहित कला ते सभ्याचारक मंच वालों करवाया गया, साडे जिहड़े मेहमान सन जसपाल जीरवी जी जीरा तो सन, सुरेंद्र संधु जी, दिल बहार शौकत जी, दीपिका अरोड़ा जी, अकबीर कौर जी, तुहाडा सारयां दा बहुत बहुत धन्नवाद जी। तुसीं अपना कीमती समां दित्ता, सारयां नूं प्यार भरी सत श्री अकाल जी। सत श्री अकाल जी, बहुत बहुत धन्नवाद मैडम जी।